ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ ਸਪੈਸ਼ਲ ਰਿਪੋਰਟ ਦੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਏ ਹਾਂ ਅਤੇ ਅੱਜ ਦੀ ਜੋ ਸਪੈਸ਼ਲ ਰਿਪੋਰਟ ਹੈ ਉਹਦੇ ਵਿੱਚ ਜੋ ਭਾਈ ਗੁਰਬਖਸ਼ ਸਿੰਘ ਜੀ ਖਾਲਸਾ ਮੋਹਾਲੀ ਤੋਂ ਜੋ ਉਹਨਾਂ ਨੇ ਇਹ ਭੁੱਖ ਹੜਤਾਲ ਸ਼ੁਰੂ ਕੀਤੀ ਸੀ ਉਹਨਾਂ ਵਾਸਤੇ ਜਿਹੜੇ अपनी सजावां भुगत चुके ने अते उस तों उपरंत कई कई साल जेलां विच बैठे ने उन्होंने छड्डिया नहीं गया उन्होंने वास्ते उन्होंने रिहाई वास्ते भाई साहब जी ने भुख हड़ताल 14 नवंबर तो शुरू की सी तकरीबन 24 दिन हो गए ने अते उन्होंने जिस नाटकी तंग दे नाल उतों चुके अद्धी रात नूं मोहाली सिविल अस्पताल में दाखिल कराया गया उतों रोपड़ जेल दे विच इस वेले भाई साहब जी नूं उत्थे कैद किया होया अते उन्हां दी जगह दे उत्ते जो संत समाज अते जथेबंदियां ने कल जो मीटिंग हुई उहदे विच इस संघर्ष नूं चालू रखण वास्ते उन्हां ने उन्हां दी जगह दे उत्ते भाई दमनदीप सिंह लुधियाणे तों भुख हड़ताल ते अनमिथे समय लई बैठ गए ने अते नाल ही जो संत समाज सिख जथेबंदियां उन्होंने यह प्रण किया है कि 100-100 बंदा अपने जथे का वो रोजाना भाई साहब देखो उस गुरुद्वारे दे विच मौजूद रहा करेगा अते इस तों अगा चलदिआं अज जो होर खबर मिली है कि कश्मीर दे विच गुरद्वारा अमीरा कादल लाल चौंक श्रीनगर उत्थे सिंह भुख हड़ताल ते बैठ गए ने आओ आपां एक कॉल लईए तां कि आपां सीधी गलबात कर सकीए भाई गुरबख्श सिंह जी जां जो संघर्ष चल रहा है। हाँ जी वाहिगुरु जी का खालसा वाहिगुरु जी की फतेह। आ भाई दमनदीप सिंह जी तुहाडा बहुत बहुत धन्यवाद तुहाडा जो इस वेले लेट भी हो गए हो ते तुसीं जो भाई साहब जी भाई गुरबख्श सिंह जी ने जो संघर्ष लाया सी उन्हूं अगा चालू रखण वास्ते बैठे हो ते सिख चैनल दे जरिए इस वेले यूरोप विच सारी संगत सुन रही ने ते उन्हां नूं तुसीं दसो कि जो कल दा तुसीं संघर्ष इत्थे बैठे भुख हड़ताल ते बैठे हो उहदे वास्ते संगतां नूं की सुनेहा है अते तुसीं किद्दां महसूस करदे हो कि जो ये भुख हड़ताल दे तुसीं बैठ गए हो कि भाई साहब जी नूं रोपड़ जेल में इस वे कैद किया हो कि समझते हो कि जो संघर्ष है ये कोई नतीजा निकलेगा जी दास साहब तो पहला तो समूह साध संगत नु वाहेगुरु जी का खालसा वाहेगुरु जी की फतेह। दास दमनदीप सिंह खालसा लुधियाने तो जी इथे हुण अमृतसर मोर्चे ते मौजूद आ महाराज की बख्शिश सदका दास नू ड्यूटी मिली है सेवा मिली है जब तक भाई गुरबख्श सिंह खालसा आ नहीं जाते मोर्चा सामभन या फिर सिंह की रिहाई नहीं हो जाती तद तक दास ने भी अणमिथे समय लई जब तक सवास चलते है ये भुख हड़ताल आरंभ रखन मोर्चा जारी रखन अरदास महाराज अगे कर दिती है। भाई साहब जी तुहाडा परिवार किन्ना गया बच्चा कोई जी मेरा एक भजंगी सिंह हरतीर सिंह नाम दा अच्छा जी साल तो उत्ते हो गया होगा जी एक महीना ठीक है ते इस वेले तुसी किदां महसूस करदे हो कि कल दे हुण 2 दिन हो गए तुहानू बैठिया नू अज तक हां जी चढ़दी कला विचों चढ़दी कला जी पूरी चढ़दी कला जी भाई गुरबख्श सिंह जी खालसा हुण भी चढ़दी कला जी बापू जी दसदे सीगे मिल के आए ने जी भाई गुरबख्श सिंह जी दे फादर साहब ਵੀ ਭਾਈ ਗੁਰਬਖਸ਼ ਸਿੰਘ ਜੀ ਹਜੇ ਵੀ ਚੜ੍ਹਦੀ ਕਲਾ ਚ ਨੇ ਤੇ ਉਹ ਐਨ ਯਾਨੀ ਕਿ ਓਦਾਂ ਹੀ ਕਿਰਪਾ ਅੱਛਾ ਉਹਨਾਂ ਕਿਉਂਕਿ ਉਹਨਾਂ ਦੇ ਪਿਤਾ ਜੀ ਮਿਲ ਕੇ ਆਏ ਨੇ ਉਹਨਾਂ ਦੇ ਕੋਈ ਸੁਨੇਹਾ ਭੇਜਿਆ ਕੌਮ ਵਾਸਤੇ ਜਾਂ ਕਿ ਕੋਈ ਸੁਨੇਹਾ ਨਹੀਂ ਜੀ ਸੁਨੇਹੇ ਵਾਲੀ ਕੋਈ ਗੱਲਬਾਤ ਨਹੀਂ ਤੇ ਸਿਹਤ ਠੀਕ ਠਾਕ ਹੈ ਚੜ੍ਹਦੀ ਕਲਾ ਵਿੱਚ ਨੇ ਹਾਂਜੀ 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 ਬਸ ਇਹੀ ਹੈ ਕਿ ਉਹ ਚੜ੍ਹਦੀ ਕਲਾ ਚ ਠੀਕ ਹੈ ਭਾਈ ਦਮਨਦੀਪ ਸਿੰਘ ਜੀ ਤੁਹਾਡਾ ਉਹਨਾਂ ਨੂੰ ਜੂਸ ਪਲਾਨ ਦੀ ਕੋਸ਼ਿਸ਼ ਕੀਤੀ ਸੀਗੀ ਹਾਂਜੀ ਇਹਨਾਂ ਨੇ ਅੱਛਾ ਜੀ ਇਮੋਸ਼ਨਲੀ ਕਰ ਰਹੇ ਸੀ ਭਾਈ ਸਾਹਿਬ ਨੂੰ ਵੀ ਜੂਸ ਪੀ ਲਓ ਇਦਾਂ ਉਦਾਂ ਤੇ ਉੱਥੇ ਕਹਿੰਦੇ ਵੀ ਸੁਖਮਨੀ ਸਾਹਿਬ ਦੇ ਪਾਠ ਵੀ ਇਹ ਵੀ ਜ਼ਿਕਰ ਜੋਗਾ ਕਿ ਆਰੰਭ ਦਿੱਤੇ ਗਏ ਨੇ ਅੰਦਰ ਹੀ
ਭਾਈ ਸਾਹਿਬ ਨੇ ਕਿਹਾ ਹੋਣਾ ਵੀ ਸੁਖਮਨੀ ਸਾਹਿਬ ਦੇ ਪਾਠ ਰਖਾਏ ਜਾਣ ਤੇ ਉੱਥੇ ਜੇਲ੍ਹ 'ਚ ਹੀ ਦਮ ਦਿੱਤੇ ਗਏ ਨੇ। ਠੀਕ ਹੈ ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਭਾਈ ਨਮਨਦੀਪ ਸਿੰਘ ਜੀ, ਸਾਰਾ ਸਿੱਖ ਪੰਥ ਇਸ ਵੇਲੇ ਖਾਸ ਕਰਕੇ ਯੂਰਪ ਕੈਨੇਡਾ ਤੁਹਾਡੇ ਨਾਲ ਹੈ ਤੇ ਅਸੀਂ ਸਮੇਂ ਸਮੇਂ ਅਨੁਸਾਰ ਤੁਹਾਡੀ ਅਪਡੇਟ ਸੰਗਤਾਂ ਨੂੰ ਦਿੰਦੇ ਰਹਾਂਗੇ। ਸਤਿਗੁਰੂ ਚੜ੍ਹ ਦੀਆਂ ਕਲਾਂ ਬਖਸ਼ਣ ਤੁਹਾਨੂੰ ਜੋ ਤੁਸੀਂ ਇਸ ਵੇਲੇ ਜੋ ਭਾਈ ਗੁਰਬਖਸ਼ ਸਿੰਘ ਜੀ ਨੇ ਲੀਹ ਚਲਾਈ ਸੀ ਉਹਦੇ ਉੱਤੇ ਬੈਠੇ ਹੋ। ਬਹੁਤ ਬਹੁਤ ਧੰਨਵਾਦ ਸਿੱਖ ਚੈਨਲ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਨਮਨਦੀਪ ਸਿੰਘ ਜੀ ਜਿਹੜੇ ਕਿ ਇਸ ਵੇਲੇ ਆ ਦੂਸਰਾ ਦਿਨ ਹੈ ਅਤੇ ਉਹਨਾਂ ਨੇ ਨਾਲ ਆਪਾਂ ਨੂੰ ਭਾਈ ਗੁਰਬਖਸ਼ ਸਿੰਘ ਜੀ, ਉਹਨਾਂ ਦੇ ਪਿਤਾ ਜੀ ਭਾਈ ਗੁਰਬਖਸ਼ ਸਿੰਘ ਜੀ ਦੇ ਉਹਨਾਂ ਜੇਲ੍ਹ ਵਿੱਚ ਮਿਲ ਕੇ ਆਏ ਨੇ। ਉਹਨਾਂ ਦੇ ਵੱਲੋਂ ਵੀ ਦੱਸ ਦਿੱਤਾ ਹੈ ਕਿ ਉਸੇ ਤਰ੍ਹਾਂ ਭਾਈ ਸਾਹਿਬ ਜੀ ਡਟੇ ਹੋਏ ਨੇ, ਭਾਵਾਂ 24 ਦਿਨ ਹੋ ਗਏ ਨੇ ਅਤੇ ਜੇਲ੍ਹ ਦੇ ਵਿੱਚ ਉਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਉਹਨਾਂ ਨੇ ਹਾਲੇ ਤੱਕ ਭੁੱਖ ਹੜਤਾਲ ਉਸੇ ਤਰ੍ਹਾਂ ਜਾਰੀ ਰੱਖੀ ਹੈ ਰੋਪੜ ਜੇਲ੍ਹ ਦੇ ਵਿੱਚ। ਭਾਈ ਗੁਰਬਖਸ਼ ਸਿੰਘ ਜੀ, ਭਾਈ ਦਮਨਦੀਪ ਸਿੰਘ ਜੀ ਅੰਮ੍ਰਿਤਸਰ ਮੋਹਾਲੀ ਵਿੱਚ ਬੈਠੇ ਨੇ ਅਤੇ ਕੁਝ ਨੌਜਵਾਨ ਜਿਸ ਤਰ੍ਹਾਂ ਪਹਿਲਾਂ ਦੱਸ ਚੁੱਕਾ ਹਾਂ ਲਾਲ ਚੌਂਕ ਸ੍ਰੀਨਗਰ ਦੇ ਵਿੱਚ, ਉੱਥੇ ਗੁਰਦੁਆਰਾ ਹੈ, ਉਹਦੇ ਵਿੱਚ ਉੱਥੇ ਬੈਠੇ ਨੇ। ਗੁਰਦੁਆਰਾ ਅਮੀਰਾ ਕਾਦੋ ਲਾਲ ਚੌਂਕ, ਉੱਥੇ ਭੁੱਖ ਹੜਤਾਲ ਸ਼ੁਰੂ ਹੈ ਅਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉੱਥੇ ਉਹਨਾਂ ਨੇ ਕਿਸ ਤਰ੍ਹਾਂ ਉਹ ਪ੍ਰੋਗਰਾਮ ਚਲਾ ਰਹੇ ਨੇ ਜਾਂ ਕਿੱਦਾਂ ਉਹਨਾਂ ਨੇ ਉਹਨਾਂ ਨੂੰ ਇਹ ਸੁੱਝੀ ਕਿ ਅਸੀਂ ਵੀ ਇਸ ਚੱਲ ਰਹੇ ਸੰਘਰਸ਼ ਦੇ ਵਿੱਚ ਸ਼ਾਮਿਲ ਹੋਈਏ। ਅਤੇ ਇੱਥੇ ਆਪਾਂ ਨੂੰ ਬੜਾ ਸਮਾਂ ਇਸ ਵੇਲੇ ਮਜਬੂਰ ਕਰ ਦਿੰਦਾ ਸੋਚਣ ਦਾ ਕਿ ਕੌਮ ਕਿਸ ਤਰ੍ਹਾਂ ਕਿੱਧਰ ਨੂੰ ਜਾ ਰਹੀ ਹੈ, ਕਿਸ ਤਰ੍ਹਾਂ ਕੌਮ ਦੇ ਜਜ਼ਬਾਤਾਂ ਨਾਲ ਖੇਲ ਰਿਹਾ ਹੈ, ਖੇਡਿਆ ਜਾ ਰਿਹਾ। ਇਸ ਵੇਲੇ ਲੋੜ ਹੈ, ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਸਤਿਕਾਰਯੋਗ ਜਥੇਦਾਰ ਸਾਹਿਬ ਕੌਮ ਦੀ ਵਾਗਡੋਰ ਸੰਭਾਲਣ ਅਤੇ ਕਿਉਂਕਿ ਇਹ ਮਨੁੱਖੀ ਹਿੱਤਾਂ ਦੀ ਗੱਲ ਹੈ, ਇਹਦੇ ਨਾਲ ਬਜਾਏ ਕਿ ਸਿੱਖ ਜਜ਼ਬਾਤਾਂ ਨਾਲ ਖੇਡਣ ਦੇ ਉਹਨਾਂ ਨੂੰ ਕੋਈ ਨਾ ਕੋਈ ਸੰਦੇਸ਼ਾ ਕੀ ਕਰਨਾ ਚਾਹੀਦਾ ਹੈ, ਕੀ ਹੋਣਾ ਚਾਹੀਦਾ ਹੈ। ਬੈਠ ਕੇ ਬਾਦਲ ਸਾਹਿਬ ਉਹਨਾਂ ਕੋਲ ਵੀ ਬੇਨਤੀ ਹੈ ਕਿ ਬੈਠ ਕੇ ਕੋਈ ਗੱਲਬਾਤ ਕਰੋ, ਤੁਸੀਂ ਸਾਡੇ ਨੁਮਾਇੰਦੇ ਹੋ। ਇਸ ਵੇਲੇ ਇਹ ਨਹੀਂ ਹੋ ਸਕਦਾ ਜੋ ਬਿਆਨ ਦਿੱਤਾ ਗਿਆ ਹੈ ਕਿ ਇਹ ਸਾਡੇ ਬਸ ਤੋਂ ਬਾਹਰ ਹੈ ਜੀ, ਸੈਂਟਰਲ ਗੌਰਮੈਂਟ ਕਰੇ ਆਹ ਕਰੇ ਆਹ ਕਰੇ। ਨਹੀਂ, ਅਸੀਂ ਮੰਨਦੇ ਹਾਂ ਦੂਸਰੀਆਂ ਸਟੇਟਾਂ ਵਿੱਚ ਸ਼ਾਇਦ ਨਾ ਗੱਲ ਤੁਹਾਡੀ ਪਹੁੰਚਦੀ ਹੋਵੇ, ਪਰ ਪੰਜਾਬ ਤੁਹਾਡੀ ਆਪਣੀ ਸਟੇਟ ਹੈ, ਉੱਥੇ ਤੁਹਾਡਾ ਆਪਣਾ ਰੂਲ ਹੈ। ਆਓ ਆਪਾਂ ਗੱਲਬਾਤ ਕਰ ਰਹੇ ਹਾਂ ਕਸ਼ਮੀਰ ਵਿਸ਼ੇ ਹੈ ਜੁੜੇ ਸਿੰਘਾਂ ਨਾਲ। ਹੈਲੋ, ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਸ਼ੁਭਨਾਮ ਤੇ ਕਿੱਥੋਂ ਬੋਲ ਰਹੇ ਹੋ? ਮੈਂ ਸੁਖਬੀਰ ਸਿੰਘ ਗੁਰਮੁਖ ਟਕਸਾਲ ਸ਼੍ਰੀਨਗਰ ਤੋਂ ਬੋਲ ਰਿਹਾ ਜੀ, ਜੰਮੂ ਕਸ਼ਮੀਰ। ਹਾਂਜੀ ਭਾਈ ਸਾਹਿਬ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਜੰਮੂ ਕਸ਼ਮੀਰ ਸ੍ਰੀਨਗਰ ਤੋਂ ਬੋਲ ਰਹੇ ਤੇ ਤੁਸੀਂ ਇੱਥੇ ਹਾਲਾਤ ਦੱਸੋ। ਅੱਜ ਪਤਾ ਲੱਗਾ ਕਿ ਇੱਥੇ ਵੀ ਸਿੰਘ ਭੁੱਖ ਹੜਤਾਲ ਤੇ ਬੈਠ ਗਏ ਨੇ, ਕਿੰਨੇ ਸਿੰਘ ਨੇ ਅਤੇ ਕਦੋਂ ਸ਼ੁਰੂ ਕੀਤਾ ਹੈ? ਜੀ ਇਹ ਕੱਲ ਸ਼ਾਮਾਂ ਨੂੰ 6 ਤਾਰੀਖ ਨੂੰ ਸ਼ਾਮਾਂ ਨੂੰ 9 ਵਜੇ ਹੰਗਰ ਸਟ੍ਰਾਈਕ ਤੇ ਇੱਥੇ ਵਿਦਿਆਰਥੀ ਬੈਠੇ ਨੇ ਗੁਰਮੁਖ ਟਕਸਾਲ ਦੇ। ਗੁਰਮੁਖ ਟਕਸਾਲ ਦੇ 3 ਵਿਦਿਆਰਥੀ ਭੁੱਖ ਹੜਤਾਲ ਤੇ ਬੈਠੇ ਨੇ ਜੀ, ਕੱਲ ਸ਼ਾਮ ਦੇ 9 ਵਜੇ ਦੇ। ਕੱਲ ਸ਼ਾਮ ਦੇ 9 ਵਜੇ ਤੋਂ ਬੈਠੇ ਨੇ ਜੀ। ਕਿੰਨੇ ਸਿੰਘ ਬੈਠੇ ਨੇ ਜੀ? 3 ਸਿੰਘ ਬੈਠੇ ਨੇ ਗੁਰਮੁਖ ਟਕਸਾਲ ਦੇ ਜੀ। 3 ਸਿੰਘ ਬੈਠੇ ਨੇ ਤੇ ਭਾਈ ਸਾਹਿਬ ਜੀ ਇਹ ਥੋੜਾ ਸਾਨੂੰ ਦੱਸੋ ਕਿ ਕਿੱਦਾਂ ਇਹ ਉਤਸ਼ਾਹ ਹੋਇਆ ਪਏ ਅਸੀਂ ਵੀ ਇਸ ਲਹਿਰ ਵਿੱਚ ਕੁੱਦ ਪਈਏ, ਇਹਨਾਂ ਬਾਰੇ ਤੇ ਕਦੋਂ ਤੱਕ ਬੈਠਣਾ ਇਸ ਸੋਚਦੇ ਨੇ? ਇਹ ਜਿਹੜਾ ਸੰਘਰਸ਼ ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜੀ ਨੇ ਆਰੰਭਿਆ ਜੀ, ਜਿਹਨਾਂ ਕਿ ਉਹਨਾਂ ਨੇ ਜੈਨੂਇਨ ਆਪਣੀਆਂ ਮੰਗਾਂ ਸਰਕਾਰ ਦੇ ਸਾਹਮਣੇ ਰੱਖੀਆਂ ਜੀ। ਇੰਡੀਆ ਦੇ ਵਿੱਚ ਜਿਹੜੀ ਸਰਕਾਰ ਹੈ ਸਿੰਘਾਂ ਦੇ ਨਾਲ ਵਿਤਕਰਾ ਕਰਦਾ ਜੀ, ਮਾਈਨੋਰਟੀ ਦੇ ਨਾਲ ਵਿਤਕਰਾ ਕਰਦਾ ਜੀ। ਸ਼ਾਇਦ ਸਿੰਘ ਇਸ ਵਿਤਕਰੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਭਾਈ ਸਾਹਿਬ ਜਿੱਦਾਂ ਭਾਈ ਸਾਹਿਬ ਨੇ ਕਿਹਾ ਜੀ, ਸਾਰੇ ਉਹਨਾਂ ਕੈਦੀਆਂ ਨੂੰ ਸਿੱਖ ਕੈਦੀਆਂ ਨੂੰ ਛੱਡ ਦਿਓ ਜਿਹਨਾਂ ਦੀ ਸਜ਼ਾ ਕੰਪਲੀਟ ਹੋ ਚੁੱਕੀ ਹੈ ਜੀ। ਹਾਂਜੀ, ਹਿੰਦੁਸਤਾਨ ਸਰਕਾਰ ਸਜ਼ਾ ਪੂਰੀ ਕੰਪਲੀਟ ਹੋਣ ਤੋਂ ਬਾਵਜੂਦ ਵੀ ਉਹ ਸਿੰਘਾਂ ਨੂੰ ਨਹੀਂ ਛੱਡ ਰਹੀ ਤੇ ਇਹ ਤੋਂ ਪਤਾ ਚੱਲਦਾ ਹੈ ਕਿ ਡਬਲ ਸਟੈਂਡਰਡ ਇੰਡੀਆ ਸਰਕਾਰ ਦਾ, ਹਿੰਦੁਸਤਾਨ ਦੀ ਸਰਕਾਰ ਦਾ। ਇੱਕ ਮੈਜੋਰਿਟੀ ਦੇ ਲਈ ਕੋਈ ਅਲੱਗ ਕਾਨੂੰਨ ਤੇ ਸਿੰਘਾਂ ਦੇ ਲਈ ਕੋਈ ਕਾਨੂੰਨ ਹੀ ਨਹੀਂ ਤੇ ਇਹ ਗੁਲਾਮੀ ਦੀ ਨਿਸ਼ਾਨੀ ਹੈ ਤੇ ਹੋਰ ਕੁਝ ਨਹੀਂ। ਤੇ ਤੁਹਾਨੂੰ ਬੈਠਣ ਵਾਸਤੇ ਕਿਸੇ ਨੇ ਉਕਸਾਇਆ ਜਾਂ ਆਪਣੀ ਖੁਸ਼ੀ ਨਾਲ ਬੈਠੇ ਹੋ?
ਨਹੀਂ ਅਸੀਂ ਬਿਲਕੁਲ ਸਪੋਰਟ ਕਰਦੇ ਹਾਂ, ਕਿਸੇ ਨੇ ਨਹੀਂ ਉਕਸਾਇਆ, ਪੂਰੇ ਸਿੱਖ ਜਗਤ ਕਸ਼ਮੀਰ ਦੀ ਜਿਹੜੀ ਸਿੱਖ ਨੌਜਵਾਨ ਪਰਟੀਕੁਲਰਲੀ ਉਹਨਾਂ ਦੀ ਗੱਲ ਕਰਾਂਗਾ, ਉਹ ਭਾਈ ਸਾਹਿਬ ਦੇ ਇਸ ਮੂਹ ਦੇ ਬਿਲਕੁਲ ਸਪੋਰਟ ਕਰਦੇ ਨੇ ਤੇ ਇਹਨਾਂ ਦੇ ਜਿਹੜੇ ਸੁਝਾਵ ਨੇ ਉਹ ਇਹਨੇ ਕਿ ਅਸੀਂ ਹੰਗਰ ਸਟ੍ਰਾਈਕ ਤੇ ਬੈਠੇ ਰਹਾਂਗੇ ਜਦ ਤੱਕ ਕਿ ਇਹ ਜਿਹੜੀਆਂ ਸਾਡੀਆਂ ਇਹ ਪੁਆਇੰਟਸ ਨੇ ਕੁਝ ਭਾਈ ਸਾਹਿਬ ਨੇ ਜਿਹੜੇ ਰੱਖੇ ਸਰਕਾਰ ਦੇ ਸਾਹਮਣੇ ਪੂਰੇ ਨਹੀਂ ਹੋ ਜਾਂਦੇ। ਤੁਸੀਂ ਵੀ ਅਣਮਿੱਥੇ ਸਮੇਂ ਲਈ ਇੱਥੇ ਭੁੱਖ ਹੜਤਾਲ ਤੇ ਬੈਠੇ ਹੋ। ਜੀ ਬਿਲਕੁਲ ਜੀ। ਤੇ ਭਾਈ ਸਾਹਿਬ ਜੀ, ਹੋਰ ਸ੍ਰੀਨਗਰ ਦੀ ਬਾਕੀ ਸੰਗਤ ਤੁਹਾਨੂੰ ਸਹਿਯੋਗ ਦੇ ਰਹੀ ਹੈ? ਸ੍ਰੀਨਗਰ ਦੀ ਸਾਰੀ ਯੂਥ ਦਾ, ਬਾਕੀ ਜਥੇਬੰਦੀਆਂ ਦਾ ਪੂਰਾ ਸਹਿਯੋਗ ਹੈ ਜੀ ਗੁਰਮਤਿ ਟਕਸਾਲ ਦੇ ਸਮੂਹ ਤੇ। ਤੇ ਅੱਜ ਵੀ ਬਹੁਤ ਸੰਗਤਾਂ ਇੱਥੇ ਆਈਆਂ ਤੇ ਬਹੁਤ ਸਾਰੀ ਸੰਗਤਾਂ ਵਿੱਚ ਅਵੇਅਰਨੈਸ ਨਹੀਂ ਸੀ ਕਿਉਂਕਿ ਹਿੰਦੂ ਮੀਡੀਆ ਇਸ ਚੀਜ਼ ਨੂੰ ਹਾਈਲਾਈਟ ਨਹੀਂ ਕਰਦਾ ਜੀ, ਮੀਡੀਆ ਤੇ ਬਿਲਕੁਲ ਵੀ ਖਬਰ ਨਹੀਂ ਆਉਂਦੀ। ਅਗਰ ਅੰਨਾ ਹਜ਼ਾਰੇ ਦਾ ਕੋਈ ਹੰਗਰ ਪ੍ਰੋਟੈਸਟ ਹੁੰਦਾ ਹੈ, ਹੰਗਰ ਸਟ੍ਰਾਈਕ ਹੁੰਦੀ ਹੈ, ਤਾਂ ਹਰ ਇੱਕ ਅਖਬਾਰ ਮੀਡੀਆ ਤੇ 24 ਘੰਟੇ ਉਹ ਹੰਗਰ ਸਟ੍ਰਾਈਕ ਦੀਆਂ ਖਬਰਾਂ ਛਪਦੀ ਜੀ ਜੀ। ਮਗਰ ਬਦਕਿਸਮਤੀ ਦੇ ਨਾਲ ਮੀਡੀਆ ਵੀ ਸਿੰਘਾਂ ਦਾ ਸਾਥ ਨਹੀਂ ਦਿੰਦਾ। ਜੈਨੂਇਨ ਡਿਮਾਂਡਾਂ ਅਗਰ ਸਿੰਘ ਆਪਣੀਆਂ ਸਾਹਮਣੇ ਰੱਖਦੇ ਨੇ ਤੇ ਉਹਨਾਂ ਤੇ ਜ਼ੋਰ ਜ਼ਬਰਦਸਤੀ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਤਸ਼ੱਦਦ ਕੀਤੇ ਜਾਂਦੇ ਨੇ ਜੀ। ਇਹ ਬੜੀ ਤਰਸਗੀ ਹੈ ਜੀ ਕਿ ਮੀਡੀਆ ਵੀ ਕੋਈ ਸਾਥ ਨਹੀਂ ਦੇ ਰਿਹਾ ਤੇ ਜੋ ਤੁਸੀਂ ਜਦੋਂ ਜਦ ਸ਼ੁਰੂ ਕੀਤੀ ਹੈ ਇਹਦੀ ਖਬਰ ਬਾਹਰ ਸ੍ਰੀਨਗਰ ਵਿੱਚ ਵੀ ਬਹੁਤੇ ਸਿੱਖਾਂ ਨੂੰ ਨਹੀਂ ਪਤਾ ਹੋਣਾ ਕਿਉਂਕਿ ਜਦ ਮੀਡੀਆ ਨਹੀਂ ਤੇ ਕੰਨੋ ਸੰਨੀ ਗੱਲ ਜੋ ਹੁੰਦੀ ਹੈ ਉਹ ਹੀ ਪਹੁੰਚਦੀ ਹੈ। ਤੇ ਸਿੱਖ ਚੈਨਲ ਇੱਥੇ ਤੁਹਾਡਾ ਇੰਗਲੈਂਡ ਦਾ ਚੈਨਲ ਜਿਹੜਾ ਕਿ ਅਸੀਂ ਉਦੋਂ ਤੋਂ ਜਦੋਂ ਭਾਈ ਗੁਰਬਖਸ਼ ਸਿੰਘ ਜੀ ਬੈਠੇ ਨੇ ਉਦੋਂ ਤੋਂ ਲਾ ਕੇ ਹੁਣ ਤੱਕ ਰੋਜ਼ਾਨਾ ਹੀ ਅਪਡੇਟ ਦਿੰਦੇ ਹਾਂ ਥਰੂ ਆਊਟ ਯੂਰਪ ਇਸ ਵੇਲੇ ਅਤੇ ਕੈਨੇਡਾ ਵਿੱਚ ਖਬਰ ਜਾ ਰਹੀ ਹੈ ਤੁਹਾਡੀ, ਇੰਡੀਆ ਵਿੱਚ ਵੀ ਇੰਟਰਨੈਟ 'ਤੇ ਸੁਣਿਆ ਜਾਂਦਾ ਹੈ। ਤੇ ਭਾਈ ਸਾਹਿਬ ਜੀ, ਤੁਸੀਂ ਆਪਣੀ ਕੱਲ੍ਹ ਦੇ ਬੈਠੇ ਹੋ, ਸਾਨੂੰ ਦੱਸੋ ਕਿ ਸਿਹਤ ਤੁਸੀਂ ਚੜ੍ਹਦੀ ਕਲਾ ਵਿੱਚ ਸਾਰੇ ਹੋ? ਬਿਲਕੁਲ, ਸਾਰੇ ਸਿੰਘ ਚੜ੍ਹਦੀ ਕਲਾ 'ਚ ਨੇ ਜੀ, ਸਾਰੇ ਸਿੰਘ ਜਿਹੜੇ ਵੀ ਹੰਗਰ ਸਟ੍ਰਾਈਕ 'ਤੇ ਬੈਠੇ ਨੇ ਚੜ੍ਹਦੀ ਕਲਾ 'ਚ ਨੇ ਸਾਰੇ ਜੀ। ਤੇ ਗੁਰਦੁਆਰੇ ਵਿੱਚ ਰਾਤ ਨੂੰ ਕਿੰਨੇ ਸਿੰਘ ਹੋ ਜਾਂਦੇ ਤੁਹਾਡੇ ਨਾਲ ਕਿ ਇਕੱਲੇ ਹੁੰਦੇ? ਇੱਥੇ ਸਾਡੇ ਨਾਲ 20-25 ਸਿੰਘ ਹੁੰਦੇ ਨੇ ਜੀ, ਸ਼ਾਮਾਂ ਨੂੰ ਇਸ ਵਕਤ ਹੀ ਸਾਡੇ ਨਾਲ 25-30 ਸਿੰਘ ਜਿਹੜੇ ਇੱਥੇ ਬੈਠੇ ਨੇ ਜੀ। ਤੇ ਬਾਹਰ ਬੈਠੀਆਂ ਸੰਗਤਾਂ ਜੋ ਆਪੋ ਆਪਣੇ ਥਾਂ ਬੈਠੀਆਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਕਿ ਉਹ ਤੁਹਾਡੇ ਵਾਸਤੇ ਚੌਪੜੀ ਸਾਹਿਬ ਦੇ ਪਾਠ ਅਰਦਾਸਾਂ ਵਾਸਤੇ? ਅਸੀਂ ਬੇਨਤੀ ਕਰ ਚੁੱਕੇ ਹਾਂ ਕਿ ਸਾਰਾ ਸਿੱਖ ਜਗਤ ਇਸ ਵੇਲੇ ਗੁਰਦੁਆਰਿਆਂ ਦੇ ਵਿੱਚ ਚੌਪੜੀ ਸਾਹਿਬ ਦੇ ਪਾਠ ਚੱਲ ਰਹੇ ਨੇ, ਅਰਦਾਸਾਂ ਹੋ ਰਹੀਆਂ ਚੜ੍ਹਦੀ ਕਲਾ ਵਾਸਤੇ, ਤੁਸੀਂ ਕੋਈ ਖਾਸ ਸੰਦੇਸ਼ਾ ਦੇਣਾ ਚਾਹੋਗੇ? ਅਸੀਂ ਪੂਰੇ ਸਿੱਖ ਜਗਤ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਸਾਰੇ ਇਕੱਤਰ ਹੋ ਕੇ ਜਿਹੜੇ ਪੰਥ ਵਿਰੋਧੀ ਤਾਕਤਾਂ ਨੇ, ਜਿਹੜੇ ਵਿਤਕਰੇ ਹੁੰਦੇ ਨੇ, ਇਨਜਸਟਿਸ ਹੁੰਦੇ ਨੇ, ਤੇ ਉਹਨਾਂ ਦੇ ਖਿਲਾਫ ਡਟ ਕੇ ਮੁਕਾਬਲਾ ਕਰੀਏ, ਮਿਲ ਕੇ ਮੁਕਾਬਲਾ ਕਰੀਏ। ਜਿਹੜੇ ਹਾਲਾਤ ਨੇ ਖਾਸ ਕਰ ਪੰਜਾਬ ਦੇ ਉਹ ਬਹੁਤ ਮਾੜੇ ਨੇ, ਤੇ ਅਗਰ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਕੰਮ ਕਰੀਏ ਤੇ ਅਸੀਂ ਉਹਨਾਂ ਪੰਥ ਵਿਰੋਧੀ ਤਾਕਤਾਂ ਦਾ ਡਟ ਕੇ ਮੁਕਾਬਲਾ ਕਰ ਸਕਦੇ ਹਾਂ ਜੀ। ਭਾਈ ਸਾਹਿਬ ਜੀ, ਤੁਹਾਡਾ ਸਾਰਾ ਰਿਪੋਰਟ ਦੇਣ ਦਾ ਬਹੁਤ ਬਹੁਤ ਧੰਨਵਾਦ। ਅਤੇ ਇਸੇ ਤਰ੍ਹਾਂ ਸਿੱਖ ਚੈਨਲ ਜੁੜੇ, ਅਸੀਂ ਰੋਜ਼ਾਨਾ ਤੁਹਾਡੇ ਨਾਲ ਰਿਪੋਰਟ ਲੈ ਕੇ ਸੰਗਤਾਂ ਨੂੰ ਜ਼ਰੂਰ ਸਾਰਾ ਹਾਈਲਾਈਟ ਕਰਾਂਗੇ। ਧੰਨਵਾਦ ਤੁਹਾਡਾ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸ੍ਰੀਨਗਰ ਤੋਂ ਸਿੰਘ, ਜਿਸ ਤਰ੍ਹਾਂ ਦੱਸਿਆ ਕਿ 3 ਸਿੰਘ ਉੱਥੇ ਵੀ ਕੱਲ੍ਹ ਸ਼ਾਮ ਤੋਂ, ਇੰਡੀਆ ਦਾ ਕੱਲ੍ਹ ਸ਼ਾਮ 9 ਵਜੇ ਤੋਂ ਭੁੱਖ ਹੜਤਾਲ 'ਤੇ ਬੈਠ ਗਏ ਨੇ। ਅਤੇ ਜਿਸ ਤਰ੍ਹਾਂ ਮੈਂ ਬੇਨਤੀ ਕਰ ਰਿਹਾ, ਇਸ ਵੇਲੇ ਲੋੜ ਹੈ ਸਾਡੇ ਲੀਡਰਾਂ ਨੂੰ, ਜਥੇਦਾਰਾਂ ਨੂੰ, ਖਾਸ ਕਰਕੇ ਕੌਮ ਦੀ ਬਾਗਡੋਰ ਸੰਭਾਲਣ ਦੀ, ਨਹੀਂ ਤਾਂ ਜਜ਼ਬਾਤ ਭੜਕੇ ਹੋਏ ਨੇ ਨੌਜਵਾਨਾਂ ਦੀ। ਥਾਂ ਕੱਲ੍ਹ 1 ਸੀ, ਅੱਜ 3 ਹੋਰ ਹੋ ਗਏ ਨੇ। ਥਾਂ ਥਾਂ ਇਸੇ ਤਰ੍ਹਾਂ ਭੁੱਖ ਹੜਤਾਲਾਂ ਜਾ ਰਹੀਆਂ ਅਤੇ ਸਾਡੇ ਨੌਜਵਾਨਾਂ ਦੇ ਜਜ਼ਬਾਤਾਂ ਨੇ ਖੇਡ ਰਹੇ ਹੋ, ਅਤੇ ਇਹਨਾਂ ਨੂੰ ਸੰਭਾਲਣ ਦੀ ਇਸ ਵੇਲੇ ਲੋੜ ਹੈ। ਸੋ ਇਹ ਸੀ ਅੱਜ ਸਿੱਖ ਚੈਨਲ ਵੱਲੋਂ ਸਪੈਸ਼ਲ ਰਿਪੋਰਟ। ਕੱਲ੍ਹ ਨੂੰ ਜੋ ਸਤਿਗੁਰੂ ਨੇ ਬਖਸ਼ਿਆ, ਜਿਸ ਤਰ੍ਹਾਂ ਵੀ ਖਬਰ ਹੋਈ ਉਹ ਤੁਹਾਡੇ ਤੱਕ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।